हाथ विच सौंप दे हैं, यीशु मसीह दे नाम च मांगदे हैं। आमीन। हालेलुया। हालेलुया। खुदावंत का शुक्र हो। हमारे लिए पास्टर परमजीत जी हैं, मैंने उनसे रिक्वेस्ट की थी कि वो बताएं, लेकिन वो कहते हैं हम तो बताते रहते हैं, आप इधर आए हो तो बताओ। तो देखते हैं खुदा के कलाम से, पहला तिमोथी 3:16। और इसमें संदेह नहीं कि भक्ति का भेद गंभीर। हालेलुया। हालेलुया। पंजाबी दे जल्दी जल्दी इसे वर्ष में पढ़ देवांगे ताकि असीं उन्हें थोड़ा ध्यान देना सीख सकें। अते निसंग भक्ति का भेद वड्डा है। भक्ति का भेद की है? कई तर्जमे च लिखा है डूंगा है। हालेलुया। गंभीर है, ये आम विषय नहीं है। केड़ा विषय है? भक्ति का विषय गंभीर है। पर अज देखते संसार के लिए भी इन्हू लाइटली जहा लिया जाता है, भी आम ही है। जिदा बाकी लोग भक्ति करी जाते, असं सोचते शायद असं भी इदा भक्ति करी जाओ, साडा उदार, साडा छुटकारा, साडी नजात, साडी मुक्ति हो जाऊगी। पर परमेश्वर का कलाम कहता है विषय गंभीर है, इन्हू थोड़ा डीपली जाके सानू इहदे बारे विचार करना पवेगा, सोचना पवेगा भी क्यों खुदा दा दास लिख रहा है भक्ति का भेद गंभीर है। हालेलुया। क्यों गंभीर है, क्यों वड्डा है, क्यों डूंगा है, इहदे उत्ते सानू विचार करन दी जरूरत है। और ये इसे लिए है कि असी नाल नाले पहला भी इत्थे गौर कर चुके हैं, लेकिन नाल नाल पढ़ांगे ताकि असी जल्दी समझ सकीए। अजूब की किताब 33:22-23 भी क्यों गंभीर है। हालेलुया। अजूब 33:22-23 जल्दी जल्दी जिसने मिलती फटाफट पढ़ी जाए। अजूब 33:22-23। उसकी जान टोए दे नेड़े आ गई, उसकी जान टोए दे नेड़े आ गई। क्यों गंभीर हो गया विषय भला? असी विचार करना है कि खुदा का कलाम दसदा है विषय गंभीर है, भक्ति का विषय गंभीर है, डूंगा है, गहरा है। क्यों गहरा है? उहदे बारे असी देखांगे कि ओदी जान कबर दे नेड़े आ गई है। हालेलुया। कित्थे आ गई हुण जान? कबर दे नेड़े आ गई। गंभीर इस करके आ, वो आया इस लई सीगा वी ओदी जान कबर तो बच जावे। पर हालत कैसी हो गई है? वी ओदी जान कबर दे नेड़े पहुंच गई है। और अगले अगे लिखा छुटकारा मौत लियाउण वाले हत्थां दे विच। इह विशा गंभीर इस करके अज हो गया कि जिथों उम्मीद सी ना कि इहदे कोल मैं सुणांगा ते मैनूं जिंदगी दा कलाम मिलेगा, मेरी जिंदगी बच जाएगी, मैं नरक दी अग तों बच जावांगा, मेरा उधार हो जाएगा, मैनूं मुक्ति मिल जाएगी। पर सुन सुन के हालत किहो जी हो गई है। जिहो जी भगती दुनिया करदी सी उदां दी भगती असीं कर लई है, सिर्फ नाम ही चेंज कीता। पहला हिंदू सी, हुण क्रिश्चन कहण लग पए, पहला सिख सी, हुण क्रिश्चन कहण लग पए, पहला मुसलमान सी, हुण क्रिश्चन कहण लग पए हां। पर समस्या ये है भी भगती दा अंदाज जिहड़ा पहला सी उहो ही अज वी है। असीं सोचदे चाहे थोड़ा जिहा दान दे के रब नूं खुश कर लवांगे, भगती दा अंदाज ये है। असीं सोचदे चाहे थोड़ा दसवंध दे के रब नूं खुश कर लवांगे, थोड़े चंगे काम करके रब नूं खुश कर लवांगे, गवाही दे के रब नूं खुश कर लवांगे। अपने अपने तरीके की असं भगती जी तैयार कर रही है, और परमेश्वर की मर्जी को जानने के लिए असं उपराला किया नहीं आ। और मुसीबत कितने पै गई है भी जो कुछ असं सुनते आए हैं, जो कुछ दूसरों को सुनया है, असी उन्होंने किताबों के भाल की नहीं है। जिम्मे सिर सोलान की किताब 17:11 पढ़ते हैं भी इतों के लोग निके के लोगों के नालों चंगे से, इसलिए चंगे से क्योंकि उन्होंने कलाम दिल की वड्डी चाह के नाल सुन लिया, मन लिया। पर किताबां दे विच उहदी भाल करदे रहे भी जो खुदा दे दास ने दस्या उह इसे तरह हैगा भी आ के नहीं हैगा। हालेलुया। अज मुसीबत दी जड़ जिहड़ी आ इह चीज़ आ भी सानू जिहड़ा भी कोई जो कुछ आ के कहिंदा असीं उहनूं उसे तरीके दे नाल मन्नने ने। इक कहिंदा भंगड़ा पा लिया करो, असीं कहिंदे चलो पाउण लग पैंदे आ। दूजा कहिंदा भंगड़ा ना पाया करो, असीं कहिंदे चलो छड्ड दिंदे आ। इक कहिंदा भी शिंगार हार कर लिया करो, असीं कहिंदे कर लैणे। दूजा कहिंदा नहीं जी इह पा पिया असीं छड्ड दिंदे आ। असीं कहिण दे उत्ते करदे पए आ, लेकिन किताबां दे विच उहदी भाल करदे नहीं है भी किताब दे विच भी देख लईए भी इह इसे तरह हैगा भी आ के नहीं हैगा। ते मनणा उस चीज़ नूं आ जिहड़ा किताब जिहदी गवाही दिंदी होवे। हालेलुया। पर साडी मुसीबत की है, सानूं जिहने जो दसणा है असीं उहदे मुताबक ही चलणा है। सानूं कोई मतलब नहीं किताब दे नाल भी इहदे विचों भालीए, इहदे विचों लभीए, पाकरू दी मनशा नूं जाणीए, खुदा तों पुछीए जो सुणिया गया कि इह सही भी आ कि गलत भी आ। ते खुदा ने इक्को जवाब आ, तेरे कोल बाइबल आ, इहदे विच मैं अपना सारा मुक्ति का इंतजाम फिट करके तेनूं दे दित्ती है। हुण लभणा तूं आ, तेरा काम है, ये मेरा काम नहीं है। ते साडी मुसीबत इत्थों ही शुरू हुंदी है कि असीं अज साडी हालत जिहड़ी कबर दे नेड़े क्यों पहुंच गई है, ते छुटकारा मौत लिआउण वाले हत्थां 'च कदे लई। सानूं पता भी लग जांदा है कि साडा छुटकारा मौत लिआउण वाले हत्थां दे विच आ, पर फिर भी असीं समझण दे लई तैयार नहीं है क्योंकि संसार दीआं कामनावां दे जे असीं वध चुके हां कि साडूं इह तों अगे हुण पता नहीं लगदा भी असीं करीए की। ते संसार ही साडा सब कुछ आ। 70-80 साल की जिंदगी सारे उपराले आ, जी जिंदगी देने दे
ਜਸਮ ਸੀ ਇਸ ਜਹਾਨ ਦੇ ਵਿੱਚ ਆਇਆ ਉਹਦੇ ਲਈ ਤਿਆਰੀ ਕੋਈ ਵੀ ਨਹੀਂ ਹੈ। ਸੋ ਵਿਸ਼ਾ ਗੰਭੀਰ ਆ, ਭਗਤੀ ਦਾ ਵਿਸ਼ਾ ਕੀ ਹੈ ਭਲਾ? ਗੰਭੀਰ ਆ, ਡੂੰਘਾ ਆ। ਇਸ ਡੂੰਘੇ ਵਿਸ਼ੇ ਦੇ ਬਾਰੇ ਅਸੀਂ ਜਾਣਨਾ ਆ, ਕਿਉਂਕਿ ਪੀਸ਼ਨ ਇਹ ਹੋ ਗਈ ਆ ਵੀ ਉਹ ਕਹਿੰਦਾ ਵੀ ਮੈਂ ਪਾਣੀ ਦੇ ਵਿੱਚ ਗਿਆ ਤੇ ਗਿੱਟਿਆਂ ਤੱਕ ਸੀ, ਮੈਂ ਫਿਰ ਕਹਿੰਦਾ ਅੱਗੇ ਵਧਿਆ ਤੇ ਗੋਡਿਆਂ ਤੱਕ ਸੀ, ਫਿਰ ਲੱਕ ਤੱਕ ਆ ਗਿਆ, ਫਿਰ ਇੱਥੋਂ ਤੱਕ ਆ ਗਿਆ ਤੇ ਫਿਰ ਐਸਾ ਆਇਆ ਵੀ ਤੈਰਨ ਜੋਗੇ ਹੋ ਗਏ। ਹੁਣ ਜਦੋਂ ਗਿੱਟਿਆਂ ਵਾਲਿਆਂ ਦੀ ਅਸੀਂ ਸੰਗਤੀ ਕਰਾਂਗੇ ਤੇ ਫਿਰ ਹਾਲਾਤ ਸਾਡੇ ਓਦਾਂ ਦੇ ਹੋਣੇ ਆ, ਤੇ ਹੁਣ ਗਿੱਟਿਆਂ ਵਾਲਾ ਬੰਦਾ ਤੈਰਨ ਵਾਲੇ ਦੀ ਬਰਾਬਰੀ ਕਰ ਸਕਦਾ ਨਹੀਂ ਹੈ, ਪਰ ਗਿੱਟੇ ਵਾਲਾ ਅੜ ਜਾਂਦਾ ਵੀ ਨਹੀਂ, ਮੈਨੂੰ ਵੀ ਤੈਰਨ ਵਾਲੇ ਜਿੰਨਾ ਆਉਂਦਾ ਆ। ਜਦੋਂ ਆ ਜਾਵੇ ਫਿਰ ਗੱਲ ਕਰਨਾ ਹੋਰ ਗੱਲ ਆ, ਤੇ ਅੱਜ ਮੁਸੀਬਤ ਇਹ ਬਣ ਗਈ ਵੀ ਗਿੱਟੇ ਵਾਲਾ ਵੀ ਜਿਹੜਾ ਹੈਗਾ ਨਾ ਉਹ ਵੀ ਤੈਰਨ ਵਾਲੇ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਆ। ਤੇ ਮੁਸੀਬਤ ਕਿੱਥੇ ਸ਼ੁਰੂ ਹੁੰਦੀ ਹੈ ਵੀ ਜਿਵੇਂ ਅਸੀਂ ਪੜ੍ਹਦੇ ਹਾਂ ਵੀ ਉਹਨੇ ਕਿਹਾ ਵੀ ਬੀਜ ਤੇ ਚੰਗਾ ਬੀਜਿਆ ਸੀਗਾ, ਫਿਰ ਜੜੀ ਬੂਟੀ ਕਿੱਥੋਂ ਉੱਗ ਪਈ? ਫਿਰ ਕਬੂਲ ਵੀ ਕਰਦੇ ਵੀ ਅਸੀਂ ਸੌਂ ਗਏ ਸੀਗੇ, ਸਾਡੀ ਗਲਤੀ ਹੈ, ਤੇ ਅੱਗੇ ਮਾਲਕ ਦੇ ਕੋਲੋਂ ਇਜਾਜ਼ਤ ਲੈਂਦੇ ਆ ਵੀ ਇਜਾਜ਼ਤ ਦੇ ਵੀ ਪੁੱਟਿਆ ਹੀ ਹੈ, ਤੇ ਉਹ ਕਹਿੰਦਾ ਵੀ ਹੁਣ ਪੁੱਟੀ ਹੋ ਨਾ, ਇਹ ਨਾ ਹੋਵੇ ਵੀ ਤੁਸੀਂ ਜੜੀ ਬੂਟੀ ਦੀ ਵਜ੍ਹਾ ਕਰਕੇ ਤੁਸੀਂ ਅਸਲੀ ਫਸਲ ਦਾ ਵੀ ਨੁਕਸਾਨ ਕਰੋ। ਤੇ ਕਹਿੰਦੇ ਵੀ ਹੁਣ ਕੀ ਕਰੀਏ? ਅੱਗੇ ਮਾਲਕ ਕਹਿੰਦਾ ਵੀ ਹੁਣ ਦੋਨਾਂ ਨੂੰ ਇਕੱਠੇ ਵਧਣ ਦਿਓ। ਹਾਲੇਲੂਇਆ, ਹੁਣ ਕਿੱਥੋਂ ਤੱਕ ਪੀਸ਼ਨ ਪਹੁੰਚ ਗਈ ਹੈ? ਧਰਮੀ ਤੇ ਦੁਸ਼ਟ ਇਕੱਠੇ ਵੱਧ ਰਹੇ ਆ, ਤਲੀਮ ਪਾਇਆ ਹੋਇਆ ਤੇ ਗੈਰ ਤਲੀਮੀ ਬੰਦਾ ਇਕੱਠਾ ਹੀ ਵੱਧ ਰਿਹਾ ਹੈ, ਤੇ ਉਹ ਬਹਿਸ ਦਾ ਵਿਸ਼ਾ ਉਹਦੇ ਕੋਲ ਕਿੱਥੇ ਜਾ ਕੇ ਬਣ ਜਾਂਦਾ ਆ? ਕਹਿੰਦਾ ਵੀ ਤੇਰੇ ਤੇ ਮੇਰੇ ਵਿੱਚ ਫਰਕ ਕੋਈ ਨਹੀਂ ਹੈ, ਜਿਹੜਾ ਪਾਣੀ ਤੈਨੂੰ ਮਿਲਦਾ ਆ ਉਹੋ ਹੀ ਪਾਣੀ ਮੈਨੂੰ ਲੱਗਦਾ ਹੈ, ਜਿਹੜੀ ਰਖਵਾਲੀ ਤੇਰੀ ਹੁੰਦੀ ਆ ਉਹ ਹੀ ਰਖਵਾਲੀ ਮੇਰੀ ਹੁੰਦੀ ਹੈ, ਜਿਹੜੀ ਖਾਦ ਤੈਨੂੰ ਪਾਈ ਜਾਂਦੀ ਆ ਉਹ ਹੀ ਖਾਦ ਮੈਨੂੰ ਵੀ ਪਾਈ ਜਾਂਦੀ ਹੈ, ਇਸ ਕਰਕੇ ਤੇਰੇ ਤੇ ਮੇਰੇ ਵਿੱਚ ਫਰਕ ਕੋਈ ਹੈਗਾ ਨਹੀਂ। ਅੱਜ ਝਗੜੇ ਵੀ ਇਸੇ ਕਰਕੇ ਹੁੰਦੇ ਆ, ਅਸੀਂ ਕਹਿੰਦੇ ਅਸੀਂ ਯਸ਼ਮ ਸਿੰਘ ਨੂੰ ਮੰਨਿਆ, ਸਾਨੂੰ ਕਿੰਨਾ ਸੋਹਣਾ ਘਰ ਮਿਲ ਗਿਆ, ਉਹ ਕਹਿੰਦੇ ਸਾਨੂੰ ਯਸ਼ਮ ਸਿੰਘ ਤੋਂ ਬਿਨਾਂ ਮਿਲ ਗਿਆ। ਹਾਂਜੀ, ਹੁਣ ਇੱਕ ਨੇ ਮੰਨ ਕੇ ਲਿਆ, ਇੱਕ ਨੂੰ ਬਿਨਾਂ ਮੰਗੇ ਮਿਲ, ਇੱਕ ਗਾਲਾਂ ਕੱਢਦਾ ਪਿਆ ਉਹਦੇ ਕੋਲ ਵੀ ਘਰ ਹੈਗਾ, ਇਸ ਕਰਕੇ ਹੁਣ ਤੁਲਣਾ ਤੇ ਹੋਣੀ ਨਹੀਂ ਹੈ। ਹੁਣ ਮੁਸੀਬਤ ਇੱਥੇ ਹੀ ਆ ਵੀ ਪਾਣੀ ਵੀ ਬਰਾਬਰ ਮਿਲ ਰਿਹਾ ਆ, ਉਹ ਕਹਿੰਦੇ ਜਿਹੜਾ ਕਲਾਮ ਇਹ ਸੁਣਾਉਂਦੇ ਆ ਉਹ ਹੀ ਕਲਾਮ ਸਾਡੇ ਕੋਲ ਆ, ਜਿਹੜੀ ਬਾਈਬਲ ਇਹਨਾਂ ਦੇ ਕੋਲ ਆ ਉਹ ਹੀ ਬਾਈਬਲ ਸਾਡੇ ਕੋਲ ਆ, ਜੇ ਕਹਿੰਦੇ ਸਾਡੇ ਕੋਲ ਪ੍ਰਕਾਸ਼ਨ ਹੈਗਾ ਤੇ ਉਹ ਕਹਿੰਦੇ ਸਾਡੇ ਕੋਲ ਵੀ ਪ੍ਰਕਾਸ਼ਨ ਹੈਗਾ, ਵੀ ਇਹਨਾਂ ਵਿੱਚ ਸਾਡੇ ਵਿੱਚ ਕੋਈ ਫਰਕ ਅੰਤਰ ਨਜ਼ਰ ਆਉਂਦਾ ਨਹੀਂ ਆ, ਤੇ ਉਸ ਅੰਤਰ ਨੂੰ ਫਿਰ ਇਹ ਵਰਸ ਕਲੀਅਰ ਕਰ ਦਿੰਦੀ ਆ ਰਸੂਲਾਂ ਦੇ ਕਿਤਾਬ 17 ਦੇ ਉਹਦੀ 11 ਵਰਸ, ਕਿ ਉਹਨਾਂ ਨੇ ਕਿਤਾਬਾਂ ਦੇ ਵਿੱਚ ਭਾਲ ਕੀਤੀ ਵੀ ਜੋ ਕੁਛ ਦੱਸਿਆ ਗਿਆ ਇਸ ਤਰ੍ਹਾਂ ਹੈਗਾ ਵੀ ਆ ਕਿ ਨਹੀਂ, ਤੇ ਅਸੀਂ ਸਾਰਿਆਂ ਅੱਗੇ ਹੱਥ ਜੋੜ ਕੇ ਕਹਿੰਦੇ ਰਹਿੰਦੇ ਹਾਂ ਵੀ ਭਾਈ ਤੁਸੀਂ ਸਾਡੀ ਵੀ ਨਾ ਮੰਨੀਓ ਤੇ ਜਿਹੜੀ ਪਹਿਲਾਂ ਸੁਣੀ ਸੀ ਉਹ ਵੀ ਨਾ ਮੰਨੀਓ, ਤੁਸੀਂ ਕਿਤਾਬਾਂ ਦੇ ਵਿੱਚ ਭਾਲ ਕਰੋ, ਜੇ ਕਿਤਾਬ ਉਹਦੇ 'ਤੇ ਸਾਕਸ਼ੀ ਦਿੰਦੀ ਆ ਤੇ ਫਿਰ ਤਾਂ ਤੁਸੀਂ ਮੰਨ ਲਓ, ਜੇ ਫਿਰ ਵੀ ਨਹੀਂ ਮੰਨਦੇ ਤੇ ਫਿਰ ਤੁਸੀਂ ਬਚੋਗੇ ਨਹੀਂ। ਤੇ ਹੁਣ ਇਹ ਪੁਜੀਸ਼ਨ ਕਿਉਂ ਪਹੁੰਚੀ ਹੈ? ਜਾਨ ਕਬਰ ਦੇ ਨੇੜੇ ਪਹੁੰਚ ਗਈ, ਉਹਦੀ ਵਜ੍ਹਾ ਇਹ ਬਣੀ ਆ ਵੀ ਅਸੀਂ ਜਿੰਨੇ ਸਾਨੂੰ ਜੋ ਕੁਛ ਸੁਣਾਇਆ ਅਸੀਂ ਉਹਦੇ ਮੁਤਾਬਕ ਚੱਲ ਪਏ, ਅਸੀਂ ਕਿਤਾਬਾਂ ਵਿੱਚ ਉਹਦੀ ਭਾਲ ਕੀਤੀ ਨਹੀਂ ਆ। ਜਾਨ ਕਬਰ ਦੇ ਨੇੜੇ, ਛੁਟਕਾਰਾ ਮੌਤ ਲਿਆਉਣ ਵਾਲੇ ਹੱਥਾਂ ਵਿੱਚ, ਕਹਿੰਦਾ ਹੁਣ ਕੋਈ ਹਜ਼ਾਰਾਂ ਵਿੱਚੋਂ ਇੱਕ ਹੋਵੇ ਜਿਹੜਾ ਇਸ ਬਾਣੀ ਦਾ ਸਹੀ ਅਰਥ ਕਰਕੇ ਦੱਸੇ ਵੀ ਮਨੁੱਖ ਦੇ ਲਈ ਭਲਾ ਕੀ ਹੈ। ਹਾਲੇਲੂਇਆ, ਤੇ ਫਿਰ ਪਹਿਲਾਂ ਬਾਣੀ ਦਾ ਅਰਥ ਸਹੀ ਕਰਕੇ ਨਹੀਂ ਸੀ ਦੱਸਿਆ? ਹਾਂਜੀ, ਜਿਹੜਾ ਪਹਿਲਾਂ ਦੱਸਦਾ ਉਹ ਵੀ ਤਾਂ ਦਾਅਵਾ ਕਰਦਾ ਸੀ ਨਾ ਵੀ ਮੰਮੀ ਬਾਈਬਲ ਪੜ੍ਹੀ ਹੋਈ ਆ, ਮੰਮੀ ਬਾਈਬਲ ਕੋਰਸ ਕੀਤਾ, ਮੈਂ 5 ਸਾਲ ਦਾ ਕੀਤਾ, ਮੈਂ 6 ਸਾਲ ਦਾ ਕੀਤਾ, ਮੈਂ 10 ਸਾਲ ਦਾ ਕੀਤਾ, ਉਹ ਵੀ ਤਾਂ ਇਹ ਦਾਅਵਾ ਕਰਦਾ ਸੀ ਨਾ, ਵੇਖੋ ਵੀ ਗਿਆਨ ਹੈਗਾ ਆ। ਤੇ ਜੇ ਹੈਗਾ ਆ ਤੇ ਫਿਰ ਜਾਨ ਕਬਰ ਦੇ ਨੇੜੇ ਕਿਉਂ ਪਹੁੰਚ ਗਈ ਹੈ? ਮੁਕਤੀ ਦੇ ਲਈ ਯਸੂ ਦੇ ਕੋਲ ਆਏ ਸੀ, ਫਿਰ ਮੁਕਤੀ ਨਜ਼ਰ ਆਉਂਦੀ ਕਿਉਂ ਨਹੀਂ ਆ? ਉਹਦੀ ਵਜ੍ਹਾ ਇਹ ਆ ਕਿ ਸੁਣਾਉਣ ਵਾਲਾ ਪਰਮੇਸ਼ੁਰ ਦੇ ਠਹਿਰਾਏ ਹੋਏ ਉਹਨਾਂ ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਨਹੀਂ ਸੀ ਜਿਹੜਾ ਬਾਣੀ ਦਾ ਸਹੀ ਅਰਥ ਕਰਕੇ ਸਾਨੂੰ ਦੱਸਦਾ। ਹਾਲੇਲੂਇਆ, ਹੁਣ ਜਿੰਨੀ ਦੇਰ ਤੱਕ ਬਾਣੀ ਦਾ ਸਹੀ ਅਰਥ ਕਰਕੇ ਸਾਨੂੰ ਦੱਸਿਆ ਨਹੀਂ ਜਾਂਦਾ ਉਨੀ ਦੇਰ ਤੱਕ ਸਾਡੇ ਅੱਗੇ ਭੇਦ ਖੁੱਲਣਾ ਖੁੱਲ ਨਹੀਂ ਸਕਦਾ। ਹਾਲੇਲੂਇਆ, ਸੋ ਸਾਡੀ ਹੁਣ ਦੁਆ ਕਿਉਂ ਨਹੀਂ ਚਾਹੀਦੀ ਰੱਬ ਦੇ ਅੱਗੇ ਵੀ ਹੇ ਰੱਬਾ ਸਾਡੇ ਉੱਤੇ ਰਹਿਮ ਕਰ, ਗਲਤ ਸੁਣ ਸੁਣ ਕੇ ਨਾ ਸਾਨੂੰ ਆਪਣਾ ਮਨ ਵੀ ਸਾਡੇ ਉੱਤੇ ਹੁਣ ਦੋਸ਼ ਲਾਉਣ ਲੱਗ ਪਿਆ। ਅਤੇ ਯੂਹੰਨਾ ਆਪਣੇ ਖਤ 'ਚ ਲਿਖਦਾ ਕਹਿੰਦਾ ਹੇ ਬੱਚਿਓ, ਜੇ ਸਾਡਾ ਮਨ ਸਾਡੇ 'ਤੇ ਦੋਸ਼ ਨਾ ਲਾਵੇ ਤਾਂ ਪਰਮੇਸ਼ੁਰ ਦੇ ਅੱਗੇ ਦਲੇਰੀ ਹੈ। ਸਾਨੂੰ ਦਲੇਰੀ ਕਿਉਂ ਨਹੀਂ ਹੁੰਦੀ? ਦੁਆ ਕਰਨ ਲੱਗਿਆਂ ਆਮੀਨ ਕਹਿਣ ਤੋਂ ਬਾਅਦ ਵੀ ਸਾਡੀ ਹਾਲਤ ਕਿਉਂ ਐਸੀ ਨਾਜ਼ੁਕ ਬਣੀ ਹੋਈ ਹੁੰਦੀ ਹੈ? ਕਿਉਂਕਿ ਮਨ ਸਾਡਾ ਦੋਸ਼ ਲਾਉਂਦਾ ਵੀ ਤੂੰ ਦੁਆ ਕਰਨ ਦੇ ਵੀ ਕਾਬਲ ਹੈ ਨਹੀਂ ਗਾ, ਤੂੰ ਬੰਦਗੀ ਦੇ ਵਿੱਚ ਬਹਿਣ ਦੇ ਵੀ ਕਾਬਲ ਹੈ ਨਹੀਂ ਗਾ, ਤੈਨੂੰ ਉਸ ਭੇਤ ਦਾ ਪਤਾ ਹੀ ਨਹੀਂ ਹੈ ਜਿਹੜਾ ਗੰਭੀਰ ਆ, ਉਸ ਭੇਤ ਤੱਕ ਪਹੁੰਚ ਤੇ ਫਿਰ ਤੂੰ ਜਦੋਂ ਦੁਆ ਕਰੇਗਾ ਤੈਨੂੰ ਸ਼ਾਂਤੀ ਆਨੰਦ ਮਿਲੇਗਾ, ਤੂੰ ਜੈਸੀ ਵੀ ਹਾਲਤ 'ਚ ਹੋਵੇਗਾ ਬਿਮਾਰੀ ਵੱਲ ਨਹੀਂ ਦੇਖੇਗਾ ਖੁਦਾ ਦੀ ਕੁਦਰਤ ਵੱਲ ਦੇਖੇਗਾ, ਤੂੰ ਲਾਚਾਰੀ ਵੱਲ ਨਹੀਂ ਦੇਖੇਗਾ ਖੁਦਾ ਦੀ ਕੁਦਰਤ ਵੱਲ ਦੇਖੇਗਾ, ਇਸ ਜਹਾਨ ਦੇ ਨਾਲ ਫਿਰ ਤੇਰਾ ਕੋਈ ਸੰਬੰਧ ਨਹੀਂ ਰਹਿ ਜਾਊਗਾ, ਤੂੰ ਉਹਦੀ ਕੁਦਰਤ ਦੇਖੇਗਾ। ਹਾਲੇਲੂਇਆ, ਹਾਲੇਲੂਇਆ। ਪਲੂਸ ਦੀ ਖੂਬੀ ਇਹ ਰਹੀ, ਕਹਿੰਦਾ ਅਚਾਨਕ ਤੀਸਰੇ ਆਕਾਸ਼ 'ਤੇ ਜਦੋਂ ਮੈਂ ਉਠਾਇਆ ਗਿਆ ਅਤੇ ਜੋ ਕੁਛ ਮੈਂ ਉੱਥੇ ਦੇਖਿਆ ਉਹ ਕਹਿੰਦਾ ਇਨਸਾਨਾਂ ਦੇ ਨਾਲ ਉਹਨੂੰ ਮੈਂ ਵਾਰਤਾਲਾਪ ਵਿੱਚ ਵੀ ਰੱਖਣਾ
वाजब नहीं समझता। मैं चाहता नहीं बंदे गल की।